ਦੋਸਤੋ ਇਹ ਹੈਗੇ ਹਿਮਾਚਲ ਦੇ ਵਿੱਚ ਦਰਖਤ ਪਾਏ ਜਾਂਦੇ ਨੇ ਇਹ ਬੈਂਬੂ ਜਿਹਨੂੰ ਬਾਂਸ ਕਹਿੰਦੇ ਆਪਾਂ ਦੇਖੋ ਇਹਦੀ ਉਚਾਈ ਹੋਊਗੀ ਤਕਰੀਬਨ 30 ਫਿਲਹਾਲ ਦੀ 30 ਕੁ ਫੁੱਟ ਦੀ ਹੋ ਗਈ ਹੈ। ਇਹਨਾਂ ਤੋਂ ਜਿਹੜੇ ਇੱਥੇ ਦੇ ਲੋਕ ਨੇ ਜਦੋਂ ਆਪਾਂ ਘਰਾਂ ਦੀਆਂ ਛੱਤਾਂ ਵਗੈਰਾ ਪਾਉਂਦੇ ਹਾਂ ਲੈਂਟਰ ਵਗੈਰਾ ਪਾਉਂਦੇ ਹਾਂ ਇਹਨਾਂ ਤੋਂ ਫਿਰ ਉਹ ਢੂਲੇ ਦਾ ਕੰਮ ਲੈਂਦੇ ਨੇ। ਜਦੋਂ ਇਹ ਮੋਟੇ ਹੋ ਜਾਂਦੇ ਇਹਨਾਂ ਦੀ ਮੋਟਾਈ ਹੋ ਜਾਂਦੀ ਹੈ ਤੇ ਲੰਬਾਈ ਹੋ ਜਾਂਦੀ ਹੈ ਹੋਰ ਤੁਹਾਨੂੰ ਮੈਂ ਦਿਖਾਉਣਾ ਆ ਉਸ ਤੋਂ ਬਾਅਦ ਇਹ ਦੇਖੋ ਜਿੱਥੇ ਮੈਂ ਆਇਆ ਹਾਂ ਆ ਇੱਕੋ ਹੀ ਬਾਂਸ ਹੈ ਤਕਰੀਬਨ 4-5 ਮੰਜ਼ਲੀ ਇਹ ਇਹਨਾਂ ਨੇ ਕੰਧ ਬਣਾ ਛੱਤ ਪਾਈ ਹੋਈ ਆ ਉਹਦੇ ਤੇ ਪਲਾਸਟਰ ਕਰ ਰਹੇ ਆ ਦੇਖੋ ਇੱਕ ਵੀ ਜੋੜ ਨਹੀਂ ਹੈ ਇਹਦੇ ਵਿੱਚ ਇਹ ਸਭ ਤੋਂ ਲੰਮਾ ਮਤਲਬ ਇਹ ਬਣਾਇਆ ਪਿਆ ਇਹਨਾਂ ਦਾ ਕਹਿਣਾ ਹੈ ਕਿ ਇਹਦੀ ਉਚਾਈ ਕਮ ਸੇ ਕਮ ਹੋਰ ਵੀ 60-70 ਤੱਕ ਹੁੰਦੀ ਹੈਗੀ।